ਜ਼ੀ ਪੰਜਾਬ ਹਰਿਆਣਾ ਹਿਮਾਚਲ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਗੌਰਵ ਸ਼ੁਕਲਾ, ਹਾਜ਼ਰ ਹਾਂ 5 ਵਜੇ ਪੰਜਾਬ ਲੈ ਕੇ ਅਤੇ ਸ਼ੁਰੂਆਤ ਅਸੀਂ ਕਰਨ ਜਾ ਰਹੇ ਹਾਂ ਪੰਜਾਬ ਕਾਂਗਰਸ ਤੋਂ। ਜੀ ਹਾਂ, ਕਮਲਨਾਥ ਅਤੇ 1984 ਨਸਲਕੁਸ਼ੀ ਦੇ ਵਿਵਾਦ ਤੋਂ ਬਾਅਦ ਹੁਣ ਕਾਂਗਰਸ ਦੀ ਨਵੀਂ ਥਾਪੀ ਗਈ ਇੰਚਾਰਜ ਆਸ਼ਾ ਕੁਮਾਰੀ ਵੀ ਇਲਜ਼ਾਮਾਂ ਦੇ ਵਿੱਚ ਘਿਰੀ ਹੋਈ ਨਜ਼ਰ ਆ ਰਹੇ ਨੇ। ਆਸ਼ਾ ਕੁਮਾਰੀ ਜ਼ਮੀਨ ਹੜੱਪਣ ਦੇ ਮਾਮਲੇ ਵਿੱਚ ਪੰਜਾਬ ਕਾਂਗਰਸ ਦੇ ਨਵੇਂ ਇੰਚਾਰਜ ਆਸ਼ਾ ਕੁਮਾਰੀ ਨੇ ਪੰਜਾਬ ਦੇ ਮੁੱਦਿਆਂ ਉੱਤੇ ਚਰਚਾ ਕਰਨ ਦੇ ਲਈ ਕਾਂਗਰਸ ਮੁਖੀ ਸੋਨੀਆ ਗਾਂਧੀ ਦੇ ਨਾਲ ਮੁਲਾਕਾਤ ਕੀਤੀ ਹੈ। ਆਪਣੇ 'ਤੇ ਲਗਾਏ ਜਾ ਰਹੇ ਇਲਜ਼ਾਮਾਂ ਨੂੰ ਲੈ ਕੇ ਪੁੱਛੇ ਗਏ ਸਵਾਲ 'ਤੇ ਉਹਨਾਂ ਨੇ ਸਾਰੇ ਇਲਜ਼ਾਮਾਂ ਨੂੰ ਬੇਬੁਨਿਆਦ ਦੱਸਿਆ, ਨਕਾਰ ਦਿੱਤਾ। ਨਾਲ ਹੀ ਬੀਜੇਪੀ 'ਤੇ ਹਮਲਾਵਰ ਰੁੱਖ ਅਖਤਿਆਰ ਕਰਦੇ ਹੋਏ ਕਿਹਾ ਕਿ ਬੀਜੇਪੀ ਨੂੰ ਜਨਤਾ ਨਾਲ ਕੀਤੇ ਵਾਅਦਿਆਂ ਉੱਤੇ ਧਿਆਨ ਦੇਣਾ ਚਾਹੀਦਾ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਦਿਨ ਪਹਿਲਾਂ ਹੀ ਆਸ਼ਾ ਕੁਮਾਰੀ ਜੋ ਕਿ ਡਲਹੌਜ਼ੀ ਹਿਮਾਚਲ ਪ੍ਰਦੇਸ਼ ਤੋਂ ਵਿਧਾਇਕ ਨੇ ਕਾਂਗਰਸ ਦੇ, ਅਤੇ ਉਹਨਾਂ ਨੂੰ ਪੰਜਾਬ ਕਾਂਗਰਸ ਦਾ ਇੰਚਾਰਜ ਲਗਾਇਆ ਗਿਆ। ਉਹਨਾਂ 'ਤੇ ਜੋ ਮਾਮਲੇ ਦਰਜ ਨੇ ਉਸ ਨੂੰ ਲੈ ਕੇ ਵਿਰੋਧੀ ਧਿਰਾਂ ਸਵਾਲ ਚੁੱਕ ਰਹੀਆਂ ਨੇ, ਅਤੇ ਇਸ ਉੱਤੇ ਜਵਾਬ ਵੀ ਦਿੱਤਾ ਗਿਆ ਆਸ਼ਾ ਕੁਮਾਰੀ ਦੇ ਵੱਲੋਂ। ਅਤੇ ਉਹਨਾਂ ਨੇ ਵਾਪਸ ਹਮਲਾਵਰ ਰੁੱਖ ਅਪਣਾਉਂਦੇ ਹੋਏ ਕਿਹਾ ਕਿ ਬੀਜੇਪੀ ਨੂੰ ਲੋਕਾਂ ਨੂੰ ਕਿਤੇ ਵਾਅਦਿਆਂ ਵੱਲ ਧਿਆਨ ਦੇਣਾ ਚਾਹੀਦਾ ਹੈ। ਪੰਜਾਬ ਕਾਂਗਰਸ ਦੀ ਨਵੀਂ ਇੰਚਾਰਜ ਆਸ਼ਾ ਕੁਮਾਰੀ ਨੇ ਅੱਜ ਦਿੱਲੀ ਦੇ ਵਿੱਚ ਕਾਂਗਰਸ ਦੀ ਪ੍ਰਧਾਨ ਸੋਨੀਆ ਗਾਂਧੀ ਦੇ ਨਾਲ ਮੁਲਾਕਾਤ ਕੀਤੀ, ਅਤੇ ਉਸ ਤੋਂ ਬਾਅਦ ਖਾਸ ਗੱਲਬਾਤ ਕੀਤੀ ਜ਼ੀ ਮੀਡੀਆ ਪੱਤਰਕਾਰ ਪੰਕਜ ਕਪਾਹੀ ਨੇ ਆਸ਼ਾ ਕੁਮਾਰੀ ਦੇ ਨਾਲ। ਪੰਜਾਬ ਕਾਂਗਰਸ ਕੀ ਨਈ ਇੰਚਾਰਜ ਆਸ਼ਾ ਕੁਮਾਰੀ ਹਮਾਰੇ ਸਾਥ ਹੈ, ਇਨਸੇ ਬਾਤ ਕਰਤੇ ਹੈਂ। ਮੈਮ, ਸੋਨੀਆ ਗਾਂਧੀ ਸੇ ਆਪਨੇ ਮੁਲਾਕਾਤ ਕੀ ਰਾਸ਼ਟਰੀ ਅਧਿਕਸ ਸੇ, ਕਿਆ ਕੁਛ ਮੀਟਿੰਗ ਮੇਂ ਰਹਾ? ਨਹੀਂ, ਪੰਜਾਬ ਕੇ ਬਾਰੇ ਮੇਂ ਚਰਚਾ ਹੋਈ, ਪੰਜਾਬ ਕੇ ਬਾਰੇ ਮੇਂ ਵੋ ਕਿਸ ਤਰ੍ਹਾਂ ਸੇ ਹਮਕੋ ਕੈਂਪੇਨ ਕਰਨਾ ਹੈ, ਕਿਆ ਕਰਨਾ ਹੈ, ਉਸ ਪੇ ਉਨ੍ਹੋਂਨੇ ਆਪਣੀ ਹਿਦਾਇਤ ਦੀ। ਵੋ ਹਮਾਰੇ ਇੰਟਰਨਲ ਪਾਰਟੀ ਕਾ ਮੈਟਰ ਹੈ, ਔਰ ਹਮਾਰੇ ਜੋ PCC ਕੇ ਪ੍ਰੈਜ਼ੀਡੈਂਟ ਹੈ ਵੋ ਅਭੀ ਹੈ ਨਹੀਂ, ਉਨਸੇ ਮੈਂ ਬਾਅਦ ਮੇਂ ਮੁਲਾਕਾਤ ਕਰੂੰਗੀ। ਔਰ ਹਮਾਰੀ ਜੋ ਕੈਂਪੇਨ ਕਮੇਟੀ ਕੀ ਚੇਅਰਮੈਨ ਹੈ ਅੰਬਿਕਾ ਸੋਨੀ ਜੀ, ਸ਼੍ਰੀਮਤੀ ਸੋਨੀਆ ਗਾਂਧੀ ਜੀ ਕੋ ਮਿਲਨੇ ਕੇ ਬਾਅਦ ਮੈਂ ਉਨਕੋ ਵੀ ਮਿਲ ਕਰਕੇ ਆਈ, ਔਰ ਹਮਨੇ ਯਹੀ ਬਾਤੇਂ ਕੀ ਕਿ ਕਿਸ ਤਰ੍ਹਾਂ ਸੇ ਆਗੇ ਹਮਾਰਾ ਕੈਂਪੇਨ ਜੋ ਹੈ ਵੋ ਪੰਜਾਬ ਮੇਂ ਚਲੇਗਾ। ਚੁਣਾਵ ਮੇਂ ਅਬ 8 ਮਹੀਨੇ ਸੇ ਕਮ ਕਾ ਸਮੇਂ ਬਚਾ ਹੈ, ਐਸੇ ਮੇਂ ਮੰਚ ਪਰ ਜੋ ਹੈ ਕਾਂਗਰਸ ਕੇ ਜੋ ਨੇਤਾ ਹੈ ਆਪਸ ਮੇਂ ਹੀ ਗੁੱਥਮ ਗੁੱਥੀ ਹੋਤੇ ਹੈ, ਇਨਕੋ ਕਿਸ ਤਰ੍ਹਾਂ ਸੇ ਚੁਣੌਤੀ ਮਾਨਤੇ ਹੈ, ਔਰ ਦੂਸਰੀ ਚੁਣੌਤੀ ਕਿਆ ਆਪਕੇ ਲਿਏ? ਨਹੀਂ, ਗੁੱਥਮ ਗੁੱਥੀ ਮੈਨੇ ਤੋ ਦੇਖਾ ਨਹੀਂ, ਮੈਂ ਮੁਝੇ ਤੋ ਚਾਰਜ ਲੀਏ ਹੋਏ ਅਭੀ 24 ਘੰਟੇ ਵੀ ਨਹੀਂ ਹੋਏ, ਅਭੀ ਚਾਰਜ ਪੂਰਾ ਲਿਆ ਵੀ ਨਹੀਂ ਹੈ, ਲੇਕਿਨ ਮੁਝੇ ਨਹੀਂ ਲਗਤਾ, ਸਭ ਬਹੁਤ ਸੀਜ਼ਨ ਲੋਕ ਹੈ, ਸਭ ਕਾ ਏਕ ਹੀ ਲਕਸ਼ਯ ਹੈ, ਵੋ ਹੈ ਕਾਂਗਰਸ ਪਾਰਟੀ ਕੋ ਜਿਤਾਨਾ। ਔਰ ਮੈਂ ਸਮਝਤੀ ਹੂੰ ਕਿ ਸਭ ਨੇਤਾ ਕੁਛ ਇਸਮੇ ਮੇਰੇ ਕੋਲੀਗਸ ਹੈ, ਮੇਰੇ ਸਾਥ ਕਾਮ ਕੀਆ, ਯੁਵਾ ਕਾਂਗਰਸ ਮੇਂ ਕਾਮ ਕੀਆ ਹੈ, ਮੇਰੇ ਸਾਥ ਵਿਧਾਇਕ ਰਹੇ ਹੈ, ਪੜੋਸੀ ਰਾਜ੍ਯ ਹੈ, ਮੈਂ ਮੰਤਰੀ ਥੀ ਵੋ ਮੇਰੇ ਸਾਥ ਪੰਜਾਬ ਮੇਂ ਵੋ ਮੰਤਰੀ ਰਹੇ ਹੈ, ਲੰਬੇ ਅਰਸੇ ਸੇ ਮੈਂ ਵਿਧਾਇਕ ਹੂੰ ਤੋ ਮੇਰੇ ਸਾਥ ਵਿਧਾਇਕ ਵੀ ਰਹੇ ਹੈ, ਤੋ ਮੈਂ ਨਹੀਂ ਸਮਝਤੀ ਕਿ ਕੋਈ ਐਸਾ ਹੈ ਜੋ ਕਿ ਕਾਂਗਰਸ ਪਾਰਟੀ ਕੀ ਜੋ ਪ੍ਰੋਸਪੈਕਟਸ ਹੈ ਉਸਕੋ ਖਰਾਬ ਕਰੇਗਾ, ਔਰ ਨਿਸ਼ਚਿਤ ਤੌਰ ਪੇ ਸਭ ਇਕੱਠੇ ਹੋ ਕਰਕੇ ਕਾਂਗਰਸ ਕਾ ਜੋ ਹੈ ਪਰਚਮ ਲਹਿਰਾਏਂਗੇ, ਔਰ ਹਮ ਸਰਕਾਰ ਬਣਾਏਂਗੇ। ਇੰਚਾਰਜ ਬਣਨੇ ਕੇ ਬਾਅਦ ਜੋ ਸਭੀ ਸਿਆਸੀ ਪਾਰਟੀ ਹੈ ਆਪਕੋ ਘੇਰਨਾ ਸ਼ੁਰੂ ਕਰ ਦਿਆ ਹੈ, ਜਿਸ ਤਰ੍ਹਾਂ ਸੇ ਆਪ ਪਰ ਆਰੋਪ ਲਗੇ ਹੈ, ਕਿਸ ਤਰ੍ਹਾਂ ਸੇ ਆਪ ਇਨ ਚੁਣੌਤੀਓਂ ਕਾ ਸਾਹਮਣਾ ਕਰੇਂਗੀ, ਔਰ ਦੂਸਰੀ ਤਰਫ ਕਿਆ ਪੰਜਾਬ ਕਾਂਗਰਸ ਕੋ ਇਸਕਾ ਨੁਕਸਾਨ ਹੋਗਾ? ਮੈਂ ਨਹੀਂ ਸਮਝਦੀ ਕਿ ਕੋਈ ਆਰੋਪ ਕਾ ਕੋਈ ਨੁਕਸਾਨ ਹੋਗਾ, ਔਰ ਨਾ ਹੀ ਇਨ ਆਰੋਪੋਂ ਮੇਂ ਕੋਈ ਦਮ ਹੈ। ਜੋ ਵੀ ਲੋਅਰ ਕੋਰਟ ਸੇ ਇੱਕ ਐਡਵਰਸ ਆਰਡਰ ਥਾ ਉਸਕੋ ਹਾਈ ਕੋਰਟ ਨੇ ਸਸਪੈਂਡ ਕਰ ਦਿਆ ਹੋਇਆ ਹੈ, ਜੋ ਆਰਡਰ ਸਸਪੈਂਡਡ ਹੋਤਾ ਹੈ ਵੋ ਇਨ ਆਪਰੇਸ਼ਨ ਹੀ ਨਹੀਂ ਹੋਤਾ ਹੈ, ਤੋ ਜੋ ਆਰਡਰ ਆਪਰੇਸ਼ਨ ਮੇਂ ਹੀ ਨਹੀਂ ਹੈ ਤੋ ਕੈਸੇ ਕਨਵਿਕਸ਼ਨ ਹੋਈ? ਵੋ ਆਰਡਰ ਜੋ ਹੈ ਵੋ ਹਾਈ ਕੋਰਟ ਦੁਆਰਾ ਸਸਪੈਂਡਡ ਹੈ। ਤੋ ਦੂਸਰੀ ਬਾਤ ਇਹ ਕਿ ਇਹ ਕੋਈ ਸਰਕਾਰੀ ਭੂਮੀ ਕਾ ਇਸ਼ੂ ਨਹੀਂ ਹੈ, ਇਹ ਮੇਰੇ ਲੇਟ ਸਸੁਰ ਕੀ ਭੂਮੀ ਥੀ, ਔਰ ਵੋ ਮੇਰੇ ਲੇਟ ਸਸੁਰ ਕੀ ਭੂਮੀ ਮੇਰੇ ਹਸਬੈਂਡ ਕੋ ਗਈ, ਮੇਰੇ ਹਸਬੈਂਡ ਕੀ ਡੈਥ ਕੇ ਬਾਅਦ ਵੋ ਮੁਝੇ ਆਈ, ਤੋ ਅਬ ਮੈਂ ਇਹ ਕਹੂੰ ਕਿ ਮੈਂ ਆਪਣੇ ਹਸਬੈਂਡ ਕੀ ਵਾਈਫ ਨਹੀਂ ਹੂੰ, ਤੋ ਐਸਾ ਤੋ ਮੈਂ ਭਾਰਤੀ ਜਨਤਾ ਪਾਰਟੀ ਔਰ ਆਮ ਆਦਮੀ ਪਾਰਟੀ ਕੋ ਖੁਸ਼ ਕਰਨੇ ਕੇ ਲਈ ਨਹੀਂ ਕਰ ਸਕਤੀ। ਲੇਕਿਨ ਜਬ ਆਪ ਪਰ ਆਰੋਪ ਲਗੇ ਥੇ ਤੋ ਤਬ ਆਪਨੇ ਇਸਤੀਫਾ ਦੇ ਦਿਆ ਥਾ, ਆਪ ਮੰਤਰੀ ਮੰਡਲ ਮੇਂ ਥੇ, ਤੋ ਅਬ ਕਮਲਨਾਥ ਨੇ ਇਸਤੀਫਾ ਦਿਆ ਹੈ, ਅਬ ਜੋ ਆਮ ਆਦਮੀ ਪਾਰਟੀ ਔਰ ਅਕਾਲੀ ਦਲ ਬੀਜੇਪੀ ਨਿਸ਼ਾਨਾ ਸਾਧ ਰਹੀ ਹੈ, ਕਿਸ ਤਰ੍ਹਾਂ ਸੇ ਦੇਖਦੇ? ਮੈਂ ਉਸ ਵਕਤ ਸਰਕਾਰ ਮੇਂ ਥੀ, ਸਰਕਾਰ ਮੇਂ ਹੋਣਾ ਔਰ ਸੰਗਠਨ ਕਾ ਕਾਮ ਕਰਨਾ ਯੇ ਦੋ ਅਲੱਗ ਬਾਤੇਂ ਹੋਤੀ ਹੈ। ਮੈਂ ਉਸ ਵਕਤ ਸਰਕਾਰ ਮੇਂ ਥੀ ਔਰ ਮੈਨੇ ਉਚਿਤ ਸਮਝਾ, ਮੈਨੇ ਇਸਤੀਫਾ ਦੇ ਦਿਆ, ਹਾਲਾਂਕਿ ਮੁਝੇ ਕਾਂਗਰਸ ਪ੍ਰੈਜ਼ੀਡੈਂਟ ਨੇ ਉਸ ਵਕਤ ਵੀ ਕਹਾ ਕਿ ਤੁਮਕੋ ਇਸਤੀਫਾ ਦੇਣੇ ਕੀ ਜ਼ਰੂਰਤ ਨਹੀਂ ਹੈ, ਇਤਨੇ ਸਾਲੋਂ ਮੇਂ ਤੋ ਕਭੀ ਭਾਰਤੀ ਜਨਤਾ ਪਾਰਟੀ ਨੇ ਯਾ ਆਮ ਆਦਮੀ ਪਾਰਟੀ ਨੇ ਕਭੀ ਇਹ ਰੇਜ਼ ਨਹੀਂ ਕੀਆ। ਅਭੀ ਮੈਂ ਪੰਜਾਬ ਕੀ ਸਵਤੰਤਰ ਪ੍ਰਭਾਰੀ ਹੂੰ, ਲੇਕਿਨ ਦਿੱਲੀ ਕੇ ਚੁਣਾਵ ਮੇਂ ਵੀ ਮੈਂ ਦਿੱਲੀ ਕੀ ਪ੍ਰਭਾਰੀ ਥੀ, ਤਬ ਤੋ ਇਹਨਾਂ ਨੇ ਯੇ ਬਾਤ ਨਹੀਂ ਕਹੀ। ਮੁਝੇ ਐਸਾ ਲਗਤਾ ਹੈ ਕਿ ਇਹ ਕਾਂਗਰਸ ਪਾਰਟੀ ਸੇ ਡਰ ਗਏ ਹੈ, ਇਹ ਹਾਰ ਦੇਖ ਰਹੇ ਹੈ, ਔਰ ਇਸ ਲਈ ਜੇ ਡਾਈਵਰਟ ਕਰਨਾ ਚਾਹਤੇ ਹੈ ਆਪਣੇ ਅਟੈਂਸ਼ਨ ਕੋ, ਇਹ ਹੋਣੇ ਵਾਲਾ ਨਹੀਂ ਹੈ। ਪੰਜਾਬ ਮੇਂ ਕੈਂਪੇਨ ਚੱਲ ਰਹੀ ਹੈ ਕੈਪਟਨ ਦਾ ਪੰਜਾਬ, ਪੰਜਾਬ ਦਾ ਕੈਪਟਨ, ਅਕਾਲੀ ਦਲ ਨੇ ਸ਼ੁਰੂ ਕੀ ਹੈ ਪ੍ਰਕਾਸ਼ ਦਾ ਪੰਜਾਬ, ਪੰਜਾਬ ਦਾ ਪ੍ਰਕਾਸ਼, ਕਿਸ ਤਰ੍ਹਾਂ? ਪੰਜਾਬ ਕੀ ਜਨਤਾ ਬਤਾਏਗੀ ਕਿ ਕੌਣ ਜੋ ਹੈ
कैप्टन साहब जो हैं हीज पंजाब या प्रकाश सिंह बादल या सुखबीर बादल, मुझे नहीं मालूम कौन से बादल की आप का वो रेफर कर रहे हैं, कि वो पंजाब है। और ये आपके सामने बात आएगी कि कांग्रेस की सरकार बनेगी और कांग्रेस का मुख्यमंत्री बनेगा। चुनौती क्या रही? इसे बात करने के लिए धन्यवाद। पंकज कुपाही, ज़ी मीडिया, दिल्ली। ਤਾਂ ਆਸ਼ਾ ਕੁਮਾਰੀ ਨੂੰ ਪੰਜਾਬ ਮਾਮਲਿਆਂ ਦਾ ਇੰਚਾਰਜ ਸਥਾਪਿਆ ਗਿਆ। ਹਿਮਾਚਲ ਦੇ ਨਾਲ ਸੰਬੰਧਿਤ ਨੇ ਉਹ, ਅਤੇ ਉਸ ਨੂੰ ਲੈ ਕੇ ਵਿਵਾਦ ਵੀ ਖੜ੍ਹਾ ਹੋਇਆ ਅਤੇ ਵਿਰੋਧੀ ਧਿਰਾਂ ਨਿਸ਼ਾਨਾ ਲਗਾ ਰਹੇ ਨੇ। ਉੱਧਰ ਆਸ਼ਾ ਕੁਮਾਰੀ ਨੂੰ ਪੰਜਾਬ ਬੀਜੇਪੀ ਦਾ ਇੰਚਾਰਜ ਬਣਾਏ ਜਾਣ 'ਤੇ ਪੰਜਾਬ ਬੀਜੇਪੀ ਦੇ ਪ੍ਰਭਾਰੀ ਪ੍ਰਭਾਤ ਝਾ ਨੇ ਤੰਜ ਕੱਸਿਆ। ਝਾ ਨੇ ਕਿਹਾ ਕਿ ਕਾਂਗਰਸ ਕੋਲ ਕੋਈ ਚਿਹਰਾ ਨਹੀਂ ਹੈ। ਉੱਧਰ ਕੈਪਟਨ ਅਮਰਿੰਦਰ ਸਿੰਘ ਦੀ ਹਲਕੇ ਵਿੱਚ ਕੈਪਟਨ ਨੂੰ ਲੈ ਕੇ ਵੀ ਪ੍ਰਭਾਤ ਝਾ ਨੇ ਕੈਪਟਨ 'ਤੇ ਸਿਆਸੀ ਹਮਲਾ ਕੀਤਾ। ਜਾਤੀ ਹੋਈ ਕਾਂਗਰਸ ਕੇ ਪਾਸ ਲੋਕ ਨਹੀਂ ਹੈ। और सबसे बड़ी बात मैंने अभी कहा कि कांग्रेस में आप कांग्रेस के हैं तो ज्यादा विश्वसनीय नहीं है। आप सोनिया जी और राहुल जी के करीब हैं कि नहीं है? हाँ, ये सत्य है कि आशा जी कांग्रेस से दूर हो सकती है लेकिन सोनिया जी से दूर नहीं हो सकती, और इसीलिए वहां का प्रभार उनको बनाया। कैप्टन द पंजाब और कैप्टन द पंजाब द कैप्टन, ये मन में कहने के लिए अच्छा है, जनता स्वीकार कर रही है क्या? इसलिए अकाली दल जो कुछ भी कैंपेन चला रहा है वो विकास का कैंपेन चल रहा है। उधर कांग्रेस वालों आशा कुमारी नूं पंजाब दी नवी कांग्रेस इंचार्ज नियुक्त करन ते विरोधियों की बयानबाजी तेज हो चुकी है। पंजाब दे विच बीजेपी प्रधान विजय सांपला ने भी कांग्रेस वालों नवनियुक्त कांग्रेस इंचार्ज की नियुक्ति नूं लैके निशाना साधिया, ते आम आदमी पार्टी के आगू संजय सिंह ने भी कांग्रेस के कदम नूं मंदभागा करार दिता है। कांग्रेस के पास कोई भी साफ स्वच्छ चेहरा नहीं है, ये कांग्रेस खुद मान रही है, क्योंकि पहले कमलनाथ जी को लगाना ये अपने आप साबित करता था कि उनकी मानसिकता कैसी है ये, और फिर उसको बदल कर पहले उसको क्लीन चिट देना और बाद में स्वीकार करना कि नहीं नहीं हमसे गलती हुई उसको करना। और आज जो आशा कुमारी जी को लगाया गया है, जिनके ऊपर उनका अगर वहाँ पर हिमाचल का रिकॉर्ड देखें तो बहुत अपने आप में ही करप्शन की ओर बढ़ दिखाई देगा कि जंगलात महकमे की फॉरेस्ट लैंड के ऊपर इनके पति और इन्होंने पति वरिंदर कुमार, राजा वरिंदर कुमार जी ने इन्होंने कब्जा किया, और चंबा कोर्ट ने इनको एक साल की सजा भी की हुई है। देखिए, पहले 84 के कत्लेआम के जिम्मेदार और रकाबगंज गुरुद्वारे के कत्लेआम के जिम्मेदार कमलनाथ को कांग्रेस पार्टी ने वहां पर प्रभारी बनाया, और उसके बाद अब आप देखिए कि आशा कुमारी जिसको भेजा गया है वो कन्विक्टेड हैं। एक साल की मुझे जो जानकारी मिली उनको सजा हो चुकी है भ्रष्टाचार के मामले में, जमीन के कब्जे के मामले में। अब सवाल ये उठता है कि कांग्रेस पार्टी की यही पहचान है जिसके हिसाब से वो काम कर रही है। ਤਾਂ ਆਸ਼ਾ ਕੁਮਾਰੀ ਪੰਜਾਬ ਕਾਂਗਰਸ ਦੇ ਇੰਚਾਰਜ ਲਗਾਏ ਗਏ ਨੇ ਅਤੇ ਵਿਰੋਧੀਆਂ ਦੇ ਨਿਸ਼ਾਨੇ ਉੱਤੇ ਨੇ। ਉੱਧਰੋਂ ਅਕਾਲੀ ਦਲ ਵੱਲੋਂ ਵੀ ਪ੍ਰਤੀਕਰਮ ਆਇਆ ਅਤੇ ਡਿਫੈਂਡ ਕਾਂਗਰਸ ਵੀ ਕਰ ਰਹੀ ਹੈ। ਜਿਹਾ ਇੱਕ ਪਾਸੇ ਜਿੱਥੇ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਕਾਂਗਰਸ ਦੀ ਨਵੀਂ ਇੰਚਾਰਜ 'ਤੇ ਸਵਾਲ ਚੁੱਕੇ, ਤਾਂ ਉੱਥੇ ਪੰਜਾਬ ਕਾਂਗਰਸ ਦੇ ਸੀਨੀਅਰ ਆਗੂ ਸੁਨੀਲ ਜਾਖੜ ਨੇ ਆਸ਼ਾ ਕੁਮਾਰੀ ਨੂੰ ਲੈ ਕੇ ਸੂਬਾ ਕਾਂਗਰਸ ਦਾ ਇੰਚਾਰਜ ਬਣਾਏ ਜਾਣ ਦਾ ਸਵਾਗਤ ਕੀਤਾ ਅਤੇ ਕਿਹਾ ਕਿ ਪਾਰਟੀ ਹਾਈਕਮਾਨ ਨੇ ਇਹ ਫੈਸਲਾ ਪਾਰਟੀ ਦੀ ਮਜ਼ਬੂਤੀ ਦੇ ਲਈ ਲਿਆ ਹੈ। मुझे हैरानी है कि इतने ये लोग लीडरहीन हो गए हैं कि एक कन्विक्टेड को जिसने लोगों की जमीन लेके 60 बीघा, कोई छोटी मोटी जमीन नहीं, 60 बीघा जमीन अपने घर वाले के नाम पे कर दी और इसको उनकी कन्विक्शन हुई है, ऐसे अपराधी को आप एक स्टेट का इंचार्ज बना रहे हैं जिसकी ऑलरेडी जो प्रेसिडेंट है उनके खिलाफ केसेस चल रहे हैं, अब आप इंचार्ज ला रहे हैं जो लोगों की जमीन अपने नाम करा रहे हैं, तो आप पंजाब के लोगों को क्या संदेशा दे रहे हैं? आप पंजाब के लोगों का, कांग्रेस वर्कर का, कांग्रेस लीडरशिप का, कांग्रेस पार्टी का मेन फोकस एंड द मेन रैलिंग पॉइंट इज कैप्टन अमरिंदर सिंह। एवरी अदर अपॉइंटमेंट इज इंसीडेंटल टू दैट। दे आर ऑल इन ए सपोर्टिव रोल। उन्हों का रोल सिर्फ कैप्टन अमरिंदर सिंह के राही पार्टी को मजबूत करन दा है। द जिम्मेवारी जी मैं समझदा राहुल गांधी जी ने अपॉइंटमेंट करके भी क्लियर है विद दैट ही इज इन द प्रोसेस ऑफ एम्पावरिंग स्टेट एंड रीजनल लीडर्स टू टेक ऑन द बैटल।
ਆਸ਼ਾ ਕੁਮਾਰੀ ਨੂੰ ਪੰਜਾਬ ਕਾਂਗਰਸ ਦਾ ਇੰਚਾਰਜ ਲਗਾਏ ਜਾਣ ਉੱਤੇ ਸਿਆਸਤ ਪੰਜਾਬ ਦੇ ਵਿੱਚ ਗਰਮਾਈ ਹੋਈ ਹੈ। ਆਸ਼ਾ ਕੁਮਾਰੀ ਹਿਮਾਚਲ ਦੇ ਨਾਲ ਸੰਬੰਧ ਰੱਖਦੇ ਨੇ, ਡਲਹੌਜ਼ੀ ਤੋਂ ਵਿਧਾਇਕ ਨੇ, ਤਾਂ ਸਿਆਸਤ ਹਿਮਾਚਲ 'ਚ ਵੀ ਹੁੰਦੀ ਨਜ਼ਰ ਆ ਰਹੀ ਹੈ। ਆਸ਼ਾ ਕੁਮਾਰੀ ਦੇ ਪੰਜਾਬ ਕਾਂਗਰਸ ਦਾ ਇੰਚਾਰਜ ਅਹੁਦਾ ਉਹਨਾਂ ਨੂੰ ਦਿੱਤੇ ਜਾਣ ਨੂੰ ਲੈ ਕੇ ਹਿਮਾਚਲ ਬੀਜੇਪੀ ਦੇ ਮੀਤ ਪ੍ਰਧਾਨ ਦਾ ਕਹਿਣਾ ਕਿ ਪੰਜਾਬ ਵਿੱਚ ਕਾਂਗਰਸ ਦੇ ਕੋਲ ਕੋਈ ਸਾਫ ਅਕਸ ਵਾਲਾ ਆਗੂ ਨਹੀਂ ਹੈ, ਜਿਸ ਦੀ ਵਜ੍ਹਾ ਨਾਲ ਵਾਰ ਵਾਰ ਵਿਵਾਦਾਂ ਦੇ ਵਿੱਚ ਘਿਰੇ ਲੋਕਾਂ ਨੂੰ ਅਹੁਦਾ ਦਿੱਤਾ ਜਾ ਰਿਹਾ ਹੈ। ਪਰ ਉਹਨਾਂ ਨੇ ਕਿਹਾ ਕਿ ਅਜਿਹੀ ਆਗੂ ਕਾਂਗਰਸ ਨੂੰ ਇਸ ਦੇ ਅੰਤ ਦੇ ਵੱਲ ਲੈ ਕੇ ਜਾ ਰਹੀ ਹੈ। ਜਦੋਂ ਕਿ ਹਿਮਾਚਲ ਪ੍ਰਦੇਸ਼ ਕਾਂਗਰਸ ਨੇ ਪਾਰਟੀ ਹਾਈਕਮਾਨ ਦੇ ਇਸ ਫੈਸਲੇ ਦਾ ਸਵਾਗਤ ਕੀਤਾ ਹੈ, ਪਰ ਉਹਨਾਂ ਉੱਤੇ ਲੱਗੇ ਇਲਜ਼ਾਮਾਂ ਦਾ, ਯਾਨੀ ਆਸ਼ਾ ਕੁਮਾਰੀ 'ਤੇ ਲੱਗੇ ਇਲਜ਼ਾਮਾਂ ਨੂੰ ਲੈ ਕੇ ਹਿਮਾਚਲ ਕਾਂਗਰਸ ਦੇ ਆਗੂ ਨੇ ਕਹਿ ਕੇ ਬੋਲਣ ਤੋਂ ਇਨਕਾਰ ਕਰ ਦਿੱਤਾ ਕਿ ਮਾਮਲਾ ਅਜੇ ਅਦਾਲਤ ਵਿੱਚ ਹੈ। ਪਹਿਲੇ ਉਹਨੇ ਕਮਲਨਾਥ ਜਿਨ ਕੇ ਉੱਪਰ 1984 ਕੇ ਸਿੱਖ ਦੰਗ ਭੜਕਾਨੇ ਕਾ ਆਰੋਪ ਥਾ, ਉਨਕੋ ਪ੍ਰਭਾਰੀ ਲਗਾਇਆ। ਅਬ ਹਿਮਾਚਲ ਪ੍ਰਦੇਸ਼ ਸੇ ਕਾਂਗਰਸ ਕੀ ਵਿਧਾਇਕ ਸ਼੍ਰੀਮਤੀ ਆਸ਼ਾ ਕੁਮਾਰੀ ਕੋ ਪੰਜਾਬ ਕਾ ਪ੍ਰਭਾਰੀ ਬਣਾਇਆ ਹੈ। ਹਾਲਾਂਕਿ ਇਹ ਮਾਮਲਾ ਕਾਂਗਰਸ ਕਾ ਅੰਦਰੂਨੀ ਮਾਮਲਾ ਹੈ, ਲੇਕਿਨ ਉਨਕੇ ਖਿਲਾਫ਼ ਅਵੈਧ ਕਟਾਨ ਕੇ ਮਾਮਲੇ ਔਰ ਜ਼ਬਰਦਸਤੀ ਭੂਮੀ ਹੜੱਪਣੇ ਕੇ ਮਾਮਲੇ ਅਭੀ ਤੱਕ ਮਾਮਲੇ ਲੰਬਿਤ ਹੈ, ਔਰ ਪਿਛਲੇ ਦਿਨੋਂ ਹੀ ਉਨਕੋ ਇੱਕ ਵਰਸ਼ ਕੀ ਕੈਦ ਹੋਈ ਹੈ। ਔਰ ਇਸ ਪ੍ਰਕਾਰ ਸੇ ਕਾਂਗਰਸ ਪਾਰਟੀ ਨੇ ਉਨਕੋ ਪੰਜਾਬ ਕਾ ਪ੍ਰਭਾਰੀ ਲਗਾ ਕਰਕੇ ਇੱਕ ਪ੍ਰਕਾਰ ਸੇ ਆਪਣੇ ਉੱਪਰ ਇੱਕ ਖਤਰਾ ਮੋਲ ਸ਼ੁਰੂ ਸੇ ਹੀ ਲੈ ਲਿਆ ਹੈ, ਭਾਰਤੀ ਜਨਤਾ ਪਾਰਟੀ ਕਾ ਇਹ ਕਹਿਣਾ ਹੈ। ਉਨਕੋ ਕੱਲ ਪਾਰਟੀ ਹਾਈਕਮਾਂਡ ਨੇ ਜਿਸ ਪ੍ਰਕਾਰ ਪੰਜਾਬ ਕਾ ਕਾਰੋਬਾਰ ਸੌਂਪਾ ਹੈ, ਇੰਚਾਰਜ ਬਣਾਇਆ ਹੈ, ਤਾਂ ਹਮ ਉਸਕਾ ਸਵਾਗਤ ਕਰਤੇ ਹੈ। ਲੇਕਿਨ ਜਹਾਂ ਤੱਕ ਆਪਣੇ ਟੈਂਟਡ ਹੋਣੇ ਕੀ ਬਾਤ ਕਹੀ ਹੈ ਕਿ ਇੱਕ ਮਾਮਲਾ ਜ਼ਰੂਰ ਉਨਕੇ ਉੱਪਰ ਜੋ ਹੈ ਲੈਂਡ ਗ੍ਰੇਬਿੰਗ ਕਾ ਟ੍ਰਾਇਲ ਕੋਰਟ ਮੈਂ ਚੰਬਾ ਜ਼ਿਲ੍ਹਾ ਮੈਂ ਚਲਾ ਥਾ, ਜਿਸ ਮੈਂ ਇਸੀ ਸਾਲ ਮਾਰਚ ਮੈਂ ਫੈਸਲਾ ਆਇਆ ਥਾ। ਲੇਕਿਨ ਉਸਕੇ ਬਾਅਦ ਮਾਨਨੀਯ ਹਿਮਾਚਲ ਹਾਈ ਕੋਰਟ ਨੇ ਉਸਕੋ ਰਾਹਤ ਦੀ ਥੀ ਔਰ ਸਥਗਿਤ ਕੀਆ ਹੈ, ਔਰ ਉਹ ਮਾਮਲਾ ਜੋ ਹੈ ਅਭੀ ਸਬ ਜੁਡੀਸ ਹੈ ਔਰ ਹਿਮਾਚਲ ਹਾਈ ਕੋਰਟ ਮੈਂ ਚੱਲ ਰਿਹਾ ਹੈ। ਤਾਂ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਨੇ ਅਤੇ ਸਿਆਸਤ ਜਿਹੜੀ ਹੈ ਪੰਜਾਬ ਹਿਮਾਚਲ ਸਣੇ ਦਿੱਲੀ ਦੇ ਵਿੱਚ ਵੀ ਹੁੰਦੀ ਹੋਈ ਪੰਜਾਬ ਨੂੰ ਲੈ ਕੇ ਨਜ਼ਰ ਆ ਰਹੀ ਹੈ।